ਫਰਜ਼ੀ ਵਿਜੀਲੈਂਸ ਇੰਸਪੈਕਟਰ ਬਣ ਕੇ ਠੱਗੀ ਕਰਨ ਵਾਲੇ ਇੱਕ ਸਾਬਕਾ ਫੌਜੀ ਨੂੰ 25,000 ਰੁਪਏ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਔਰ ਸਾਬਕਾ ਸੈਨਿਕ ਜਸਬੀਰ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵਿੱਚ ਨੌਕਰੀ ਦਿਵਾਉਣ ਦੇ ਨਾਂ ਤੇ ਦੋ ਸਖੀਆਂ ਪੈਣਾ ਦੇ ਨਾਲ 4,25,000 ਦੀ ਠੱਗੀ ਦਾ ਇਲਜ਼ਾਮ। ਪੁਲਿਸ ਦੀ ਗ੍ਰਿਫਤ ਦੇ ਵਿੱਚ ਆਏ ਇਸ ਸ਼ਖਸ ਦਾ ਨਾਮ ਜਸਬੀਰ ਸਿੰਘ ਹੈ। ਜਸਬੀਰ ਸਿੰਘ ਇੱਕ ਸਾਬਕਾ ਸੈਨਿਕ ਰਹਿ ਚੁੱਕਿਆ, ਪਰ ਇਸ ਨੇ ਅਜਿਹੇ ਕਾਰਨਾਮੇ ਕੀਤੇ ਜਿਸ ਦੀ ਵਜ੍ਹਾ ਦੇ ਨਾਲ ਪੁਲਿਸ ਨੂੰ ਇਸ ਨੂੰ ਗ੍ਰਿਫਤਾਰ ਕਰਨਾ ਪੈ ਗਿਆ। ਇਹ ਸ਼ਖਸ ਫਰਜ਼ੀ ਵਿਜੀਲੈਂਸ ਇੰਸਪੈਕਟਰ ਬਣ ਕੇ ਲੋਕਾਂ ਦੇ ਨਾਲ ਠੱਗੀ ਕਰਦਾ ਸੀ। ਜਿਸ ਨੇ ਦੋ ਸਕੀਆਂ ਭੈਣਾਂ ਨੂੰ ਆਪਣੇ ਫਰਜ਼ੀਵਾੜੇ ਦੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਤੋਂ 4,25,000 ਰੁਪਏ ਠੱਗ ਲਏ। ਪੀੜਤ ਨੂੰ ਜਦੋਂ ਠੱਗੀ ਦਾ ਅਹਿਸਾਸ ਹੋਇਆ ਤਾਂ ਉਸਨੇ ਮੁੱਖ ਮੰਤਰੀ ਹੈਲਪਲਾਈਨ 'ਤੇ ਇਸ ਦੀ ਸ਼ਿਕਾਇਤ ਕੀਤੀ। ਸਾਡੀ 5 ਬੇਟੀਆਂ, 2 ਛੋਟੀਆਂ ਬੇਟੀਆਂ ਸੀਗੀਆਂ, ਉਹਨਾਂ ਨੂੰ ਭਰਤੀ ਕਰਾਉਣ ਵਾਸਤੇ ਇਹਨੇ ਇਹਨੇ 12 ਲੱਖ ਦੀ ਮੰਗ ਕੀਤੀ ਸੀ। ਇਹਨੇ ਕਿਹਾ ਇੱਕ ਬੇਟੀ ਦੇ ਪੈਸੇ ਮੈਂ 6 ਲੱਖ ਲਵਾਂਗਾ, ਜੋ ਲੱਗ ਗਈਆਂ ਤਾਂ ਬਾਕੀ ਜਿਹੜੇ 6 ਲੱਖ ਹੋਵੇਗਾ ਉਹ ਮੈਂ ਤਨਖਾਹ 'ਚ ਲਵਾਂਗਾ। ਇਹ ਸਾਨੂੰ ਕਹਿੰਦਾ ਸੀ ਕਿ ਜੀ ਮੈਂ ਵਿਜੀਲੈਂਸ ਦਾ ਇੰਸਪੈਕਟਰ ਹਾਂ, ਜਿਸ ਕਰਕੇ ਅਸੀਂ ਇਹ 'ਤੇ ਵਿਸ਼ਵਾਸ ਕੀਤਾ। ਪਰੰਤੂ ਹੁਣ ਜਦੋਂ ਇਹਨੇ ਦੁਬਾਰਾ ਪੈਸਿਆਂ ਦੀ ਮੰਗ ਕੀਤੀ, ਮੈਂ ਵਿਜੀਲੈਂਸ ਕੋਲ ਦਰਖਾਸਤ ਦਿੱਤੀ, ਤਾਂ ਹੁਣ ਪਤਾ ਲੱਗਾ ਕਿ ਇਹ ਸਾਬਕਾ ਫੌਜੀ ਹੈ। ਸ਼ਿਕਾਇਤਕਰਤਾ ਨੇ ਜਾਲਸਾਜ ਜਸਬੀਰ ਸਿੰਘ ਦੇ ਨਾਲ ਗੱਲਬਾਤ ਦੀ ਰਿਕਾਰਡਿੰਗ ਸਬੂਤ ਦੇ ਤੌਰ 'ਤੇ ਵਿਜੀਲੈਂਸ ਬਿਊਰੋ ਨੂੰ ਸੌਂਪੀ, ਜਿਸ ਦੇ ਬਾਅਦ ਵਿਜੀਲੈਂਸ ਬਿਊਰੋ ਨੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। 6 ਲੱਖ ਰੁਪਏ ਪ੍ਰਤੀ ਲੜਕੀ ਦੇ ਹਿਸਾਬ ਨਾਲ 12 ਲੱਖ ਰੁਪਏ 'ਚ ਸੌਦਾ ਤੈਅ ਕੀਤਾ ਸੀ ਵੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰਵਾ ਦਾਂਗਾ, ਪਰ ਇਹਨੇ ਨਾ ਹੀ ਇਹਦਾ ਕੋਈ ਲਿੰਕ ਸੀ ਨਾ ਹੀ ਇਹ ਭਰਤੀ ਕਰਾ ਸਕਦਾ ਸੀ। ਇਹਨੇ 4 ਲੱਖ ਅਤੇ 25,000 ਰੁਪਏ ਉਹਨਾਂ ਤੋਂ ਲੈ ਲਏ। ਉਹਦੇ ਕੋਲ ਸਾਰੇ ਸਬੂਤ ਸੀਗੇ, ਰਿਕਾਰਡਿੰਗ ਸੀਗੀਆਂ, ਸਾਰੇ ਪਰੂਫ ਸੀਗੇ। ਉਹਨੇ ਜਦੋਂ ਹੁਣ ਨਹੀਂ ਦਿੱਤੇ ਤਾਂ ਉਹਨੇ ਹੁਣ ਫਿਰ ਰੱਖ ਕੇ ਉਹਨੇ ਕੰਪਲੇਂਟ ਕੀਤੀ ਅਤੇ ਇਹ 'ਚ FIR ਲੌਂਚ ਕੀਤੀ ਹੈਗੀ ਆ, ਅਤੇ ਇਹਨੂੰ ਅਸੀਂ ਅਰੈਸਟ ਕਰ ਲਿਆ। ਇਹ ਐਕਚੁਲੀ ਸਾਬਕਾ ਫੌਜੀ ਨਿਕਲਿਆ। ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਵਿਜੀਲੈਂਸ ਬਿਊਰੋ ਦੇ ਸਾਹਮਣੇ ਕਈ ਹੋਰ ਮਾਮਲੇ ਵੀ ਸਾਹਮਣੇ ਆਏ ਨੇ, ਜਿਸ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਮਨਦੀਪ ਕੁਮਾਰ, ਨਿਊਜ਼ 18, ਪੰਜਾਬ।